रब ने हक लाल च बरकत होंगी इन्होंने गाय आप रब ने देती उस बाद जमीन कि बना ली साढ़े बई किले दोस्तों मेहनत मजदूरी करते हक लाल दी गाय दे सिर तो बनाई जी। बिस्मिल्लाहिर्रहमानिर्रहीम अस्सलाम वालेकुम अल्लाह ताला दे फजल करम ते शुक्र दे नाल आज दे इस व्लॉग दा करने जी आगाज़। ते दोस्तों अज असीं तुहानूं एक वैशी डॉग है जी बड़ा मशहूर ते उत्थे तुहानूं ओह विखावांगे जी ते बड़ा उहनां दा जबरदस्त शौक कीता उन्होंने ते हमसाए ने जी ते इत्थे आए ते इन्होंने गाइयां वगैरह भी रखी हुई ने ते फार्म बने है ते वह भी तुम चेक करवावे कि दुध दे रही है ते की इन्हां दा निजाम है जी। ते अमीन भाई साढ़े नाल ने अस्सलाम वालेकुम अमीन भाई की हाल है सारे भाई मेरी तरफों अस्सलाम वालेकुम ते बेसे ठीक है जी अल्लाह का शुक्र दवा। ते दोस्तों अज वैशी डॉग दिखावे कि खान वाले डॉग ने उनका उनके जिडा तो नहीं है लेकिन बड़ा जबरदस्त डॉग है ते बखाने जी जी अज आप की दोस्तों ने शौक करवाना है अज टपनी करवाई जाए कोई नहीं करवाई करवाई है जितने आ रहे किनिया करवाई वैसे अठ सही हो गया जी यानी अठ तपनिया करवाइया ने केड़ी केड़ी जगह तक करवाइया ने जनाब अठ तपनिया हुई ने गुलाम को मुख्तलिफ जगह तक तपनिया करवाइया ने एक जगह तक नहीं वध्या है सही हो गया तीसरे साल की उम्र तीन साल है हाँ जी चौथे साल जा रहा अच्छा तेन की खुराक खुरूक देंगे जी अच्छा गाइया का गाइया का दुध अच्छा दोस्तों मजे की गल है कि इन्हों का फार्म है गाइया का चेक कर सकते तो इन्हों का गर्भ दुध हों तो उत्थे जाकर तुम इन्हों का फार्म चेक करवाने जी तो बाकी जोड़ा ना यानी कि खुराक इन हूँ कि तपनी तो पहले खुराक कहती की होंगी तो उस तो बाद तपनी तो बाद की खुराक देंगे जी इन्होंने घ्यो खुरा रहे जी अच्छा पहले भी तो बाद से भी सही हो गया अच्छा सही हो गया तो अमीन भाई देखोगा दोनों भी तुसी बिल्लू रखे है तो बिल्लू सही बिल्कुल जी बड़ा मनिया तेना कुत्ता है जी बड़ी मशहूरी है ये खान भाई का हाइट चेक करो जी इस अलावा जनाब वैशी का नाम है तीन चार अठ अपनी करवाई खोलो तेन तीन साल की उम्र है जी तो बाकी तेरे सामने रिजल्ट हमसाया ने शौक किया है जी काफ़ी दिनों का इन्ना शौक है पुराना शौक है नवा शौक नहीं जी घर की कुत्ती का अच्छा जी सही हो गया दोस्तों इन्हों का फार्म कि चेक करवाने गाय का फार्म इन्हों का तो बड़ा जबरदस्त है बड़े पुराने इतने यानी कि इन्होंने गाइया अनुसार अजे तक है जी सही चलो जी हम फार्म इन्होंने चेक करवाने जी आज भाई मैं इन्हों पहले तो जानना जी साफ सुथरे मेहनती इंसान सन इन्होंने बल जीते ने ला उन्होंने तंदुरुस्ती दे तू भी भाई है बई का इतने आते सामने तक हो किन्ने बई जी तुम करबे का ना की है कमरदीन कमरदीन कौम इन्हों की रखैया काफ़ी सारे दोस्त ये भी कहे भी रखैया कि जात है तो इन्हों का कोई चौहाना चौहाना ना सही हो गया इन्होंने मेहनत पहले शुरू चो कि मेरे गाय वाले बेली दोस्त ने ना जी वो ये गल की भी इन्होंने पहली अदनिया गाइया लाइया सन अच्छा अद्ध तो गाय छेड़ते उतों रब ने इन्होंने हक लाल च बरकत होंगी
ਉਹ ਉੱਥੋਂ ਇਹਨਾਂ ਨੇ ਗਾਈਆਂ ਇਹਨਾਂ ਦੀਆਂ ਆਪਦੀਆਂ ਰੱਬ ਨੇ ਦੇਤੀਆਂ। ਅੱਛਾ, ਉਸ ਤੋਂ ਬਾਅਦ ਹੁਣ ਤੁਸੀਂ ਜ਼ਮੀਨ ਕਿੰਨੀ ਬਣਾ ਲਈ? ਸਾਡੇ 22 ਕਿੱਲੇ ਦੋਸਤੋ, ਮਿਹਨਤ ਮਜ਼ਦੂਰੀ ਕਰਤੇ ਹੱਕ ਲਾਲ ਦੀ ਅਤੇ ਗਾਈਂ ਦੇ ਸਿਰ ਤੋਂ ਬਣਾਈ ਜੀ। ਜੀ, ਗਾਈਂ ਦੀ ਇਹ ਇਹਨਾਂ ਨੂੰ ਪੈਦਾਵਾਰ ਹੈ ਅਤੇ ਉਹਦੇ ਵਿੱਚ ਰੱਬ ਨੇ ਬਰਕਤ ਪਾਈ ਹੈ। ਵੱਛੇ ਵੇਚ ਲਏ ਅਤੇ ਦੁੱਧ ਵੇਚ ਲਿਆ, ਆਓ ਤੁਹਾਨੂੰ ਗਾਈ ਵੀ ਚੱਕਰਾਂ ਨੇ ਅਤੇ ਬਹੁਤ ਨਸਲੀ ਗਾਈ ਅਤੇ ਚੰਗੀਆਂ ਗਾਈ। ਹਾਂਜੀ, ਮੰਨਿਆ ਤਾਂ ਨਿਆ। ਹਾਂਜੀ, ਇਲਾਕੇ ਦੇ ਵਿੱਚ ਪੂਰਾ ਰਿਕਾਰਡ ਕਾਇਮ ਹੈ ਜੀ। ਹਾਂਜੀ, ਰਖਈਏ ਦੀਆਂ ਗਾਈ ਮਸ਼ਹੂਰ ਨੇ, ਕਮਰਦੀਨ ਰਖਈਆ। ਸਹੀ ਹੋ ਗਿਆ ਜੀ, ਚਲੀਏ ਜੀ ਹੁਣ ਵਿਖਾਉਂਦੇ ਹਾਂ ਤੁਹਾਨੂੰ ਅਤੇ ਸੀਨ ਚੈੱਕ ਕਰੋ ਜੀ। ਮਾਸ਼ਾਅੱਲਾ, ਬਹੁਤ ਹੀ ਜ਼ਬਰਦਸਤ ਸੀਨ ਹੈ ਜੀ। ਦੋਸਤੋ, ਇਹਨਾਂ ਦੇ ਫਾਰਮ ਦੇ ਅਸੀਂ ਵਿੱਚ ਪਹੁੰਚ ਗਏ ਜੀ ਅਤੇ ਗਾਈਆਂ ਚੈੱਕ ਕਰੋ ਮਾਸ਼ਾਅੱਲਾ। ਇਹਨਾਂ ਦੇ ਅਮੀਨ ਬਾਈ ਮਦਦ ਦੀ ਗੱਲ ਇਹ ਹੈ ਕਿ ਇਹਨਾਂ ਦੇ ਸਾਰੀਆਂ ਗਾਈਆਂ ਦਾ ਯਾਨੀ ਕਿ ਨਾਮ ਨਾ ਮੁਖਤਲਿਫ ਨੇ ਅਤੇ ਉਹਨਾਂ ਦੇ ਨਾਮ 'ਤੇ ਇਹਨਾਂ ਨੂੰ ਪੁਕਾਰਿਆ ਜਾਂਦਾ ਜੀ। ਅਤੇ ਇਹ ਐਡਾ ਜਾਨਵਰ ਸਿਆਣਾ, ਕਿਹੜੇ ਕਿਹੜੇ ਜਾਨਵਰ ਦਾ ਨਾਂ ਲਓਗੇ ਉਹ ਹੀ ਜਾਨਵਰ ਆਵੇਗਾ। ਬਿਲਕੁਲ ਇਵੇਂ ਗੱਲ ਜੀ, ਅਤੇ ਜ਼ਿਆਦਾ ਆਪਣੇ ਇਹਨਾਂ ਦੇ ਨੇੜੇ ਵੀ ਨਾ ਹੋਏ, ਮੱਖੀ ਵੀ ਪੈ ਜਾਂਦੀਆਂ ਪੰਜਾਬੀ 'ਚ ਅਸੀਂ ਮੱਖੀਆਂ ਨੇ ਮਾਰ ਲੈਂਦੀਆਂ ਨੇ। ਅਤੇ ਇਹ ਇਹ ਗਾਂ ਵਿਖਾ ਪਰਲੇ ਪਾਸੇ ਦੋਸਤਾਂ ਨੂੰ। ਸਹੀ ਹੋ ਗਿਆ ਜੀ, ਅਤੇ ਬਹੁਤ ਪਿਆਰੀਆਂ ਅਤੇ ਆਹਲਾ ਨਸਲ ਦੀਆਂ ਗਾਈਂ ਨੇ। ਇਹ ਪਹਿਲਣ ਬੈਠ ਸੂਈ ਜੀ ਜੀ, ਫਾਰਮ ਵੀ ਤੇ ਜ਼ਮੀਨਦਾਰ ਵੀ ਬਹੁਤ ਤਗੜੇ ਨੇ। ਕਿਹੜੀ ਜਗ੍ਹਾ ਤੇ ਉਹਨਾਂ ਦਾ ਫਾਰਮ ਹੈ ਜੀ? ਕਾਲੀ ਪੁਲ ਤੇ ਮਿੰਚਨਾਬਾਦ। ਅੱਛਾ, ਮਿੰਚਨਾਬਾਦ, ਸਹੀ ਹੋ ਗਿਆ। ਉਹ ਇੱਥੋਂ ਕਿੰਨੇ ਦੀ ਗਾਂ ਲੈ ਕੇ ਗਏ ਸਨ ਤੁਸੀਂ? 3,05,000 ਰੁਪਏ ਜੀ। 3,05,000 ਰੁਪਏ ਦੀ, ਸਹੀ ਹੋ ਗਿਆ। ਅੱਜ ਤੋਂ ਕਾਫੀ ਸਾਲ ਪਹਿਲੇ ਇਹਨਾਂ ਦੇ ਗਾਂ ਵਿਕੀ ਸੀ, ਇੱਕ ਤਕਰੀਬਨ 4-5 ਸਾਲ। ਹਾਂਜੀ, ਅਤੇ ਇਹ ਗਾਈਂ ਦੇ ਛੰਡ ਛੰਡੇ ਚੈੱਕ ਕਰਾ, ਇਹਨਾਂ ਨੂੰ ਅਸੀਂ ਰਾਜ ਵਾਲੀਆਂ ਬੋਲਣੇ ਜੀ। ਚੋਲਸਤਾਨੀ ਨਸਲ ਇਹ, ਚੋਲਸਤਾਨੀ ਨਸਲ, ਸਹੀ ਹੋ ਗਿਆ ਜੀ। ਅਤੇ ਬਹੁਤ ਪਿਆਰੀਆਂ ਗਾਈਂ ਨੇ, ਥਣ ਛੱਡਾ ਅਤੇ ਸਾਈਡ ਤੋਂ ਖਾਇਆ ਕਰ, ਠੀਕ ਹੈ? ਸਹੀ ਹੋ ਗਿਆ। ਕਿਹੜੀ ਚੀਜ਼ ਵੀ ਰੱਖਦੇ ਨੇ ਇਹਨਾਂ ਨੂੰ ਸ਼ੌਕ ਹੈ, ਮੁਰਗਾ ਵੀ ਬਹੁਤ ਆਲਾ ਨਸਲ ਦਾ ਹੈ, ਪਰ ਪੱਠਾ ਇਹਨੂੰ ਬੋਲ ਲੱਗੀ ਕਰੇ, ਸਹੀ ਜਵਾਨ ਨਹੀਂ ਹੋਇਆ, ਬੜਾ ਚੰਗਾ ਹੈ। ਸਹੀ, ਇਹ ਗਾਂ ਦਾ ਥਣ ਵੇਖੋ, ਕਾਲੇ ਰੰਗ ਦਾ ਅਤੇ ਮੋਟਾ ਥਣ ਹੈ ਜੀ, ਮਾਸ਼ਾਅੱਲਾ। ਮਾਸ਼ਾਅੱਲਾ, ਬਹੁਤ ਜ਼ਬਰਦਸਤ ਸ਼ੌਕ ਹੈ ਇਹਨਾਂ ਦਾ, ਪੁਰਾਣਾ ਯਾਨੀ ਕਿ ਪੁਰਾਣੇ ਇਹਨਾਂ ਦਾ ਕਾਰੋਬਾਰ ਹੀ ਹੈ। ਮਿਹਨਤ ਕੀਤੀ, ਧੁੱਪੇ ਸੜ ਤੇ ਸਾਰਾ ਦਿਨ ਚਰਾਈਆਂ ਨੇ, ਚਰਾ ਤੇ ਫਿਰ ਉਸ ਤੋਂ ਬਾਅਦ ਇਹ ਇਸ ਮੰਜ਼ਿਲ ਤੱਕ ਪਹੁੰਚੇ ਨੇ। ਆਪਦਾ ਰਕਬਾ ਰੱਬ ਨੇ ਦਿੱਤਾ, ਹੁਣ ਮਕਾਨ ਵੀ ਸੋਹਣੇ ਬਣਾ ਲਏ, ਇਹ ਗਾਈਂ ਦਾ ਫਾਰਮ ਵੀ ਸੋਹਣੇ। ਅਤੇ ਆਓ ਤੁਸੀਂ ਅੱਗੇ ਨਾਲ ਦੇਖੋ, ਥੋੜ੍ਹਾ ਉਰਾ ਹੋ ਜਾ, ਉਹ ਥੋੜ੍ਹਾ ਗੁੱਸਾ ਕਰ ਦੀ ਅਤੇ ਇੱਧਰ ਆ ਜਾ। ਦੋਸਤੋ, ਸਾਡੇ ਇਲਾਕੇ 'ਚ ਸਭ ਨਾਲੋਂ ਚੰਗੀਆਂ ਗਾਈਂ ਨੇ ਇਸ ਇਲਾਕੇ ਸਾਡੇ ਸੇਬ ਦੇ ਵਿੱਚ, ਇਹ ਗਾਈ ਨਸਲੀ ਗਾਈ ਚੋਲਸਤਾਨੀ ਚੰਗੀਆਂ ਗਾਈ ਨੇ। ਥਣ ਛੱਡਾ ਵਿਖਾ ਬਾਈ ਨੂੰ, ਇਹ ਇਹ ਗਾਂ ਦਾ ਤਕਰੀਬਨ ਦੁੱਧ ਕਿਸੇ ਦੀ ਤੁਹਾਡੀ ਗਾਂ ਦੇ ਅੰਦਰ ਹੀ, ਇੱਕ ਗਾਂ ਸਾਰੇ ਵੱਗ 'ਚੋਂ 100 ਵੀ ਗਾਂ ਹੋਵੇ ਤਾਂ ਇੱਕ ਟਾਪ ਹੁੰਦੀ, ਅਤੇ ਕਿਹੜੀ ਟਾਪ ਟਾਪ ਤਾਂ ਸਾਰੀਆਂ ਹੀ ਨੇ, ਪਰ ਲੇਕਿਨ ਕੋਈ ਕੋਈ ਹੁੰਦੀ ਹੈ। ਦੇਸੀ ਗਾਂ ਕੋਲ ਦੁੱਧ ਲੈਣਾ ਬਹੁਤ ਮੁਸ਼ਕਿਲ ਹੁੰਦਾ ਹੈ, ਕਿਉਂਕਿ ਫਾਰਮੀ ਗਾਂ ਤੋਂ ਹਮੇਸ਼ਾ ਦੁੱਧ ਦਿੰਦੀ ਹੈ। ਤਕਰੀਬਨ 14-15 ਕਿਲੋ ਦੋ ਡੰਗ ਲੈਂਦਾ ਇੱਕ ਗਾਂ ਕੋ ਅਸੀਂ ਦੁੱਧ, ਹੁਣ ਵੀ ਅੱਲਾ ਦੇ ਸ਼ੁਕਰ ਇਤਨਾ ਤਾਂ ਕਰਦੇ ਪਏ 2-3 ਗਾਂ, ਠੀਕ ਹੈ? ਮੁਖਤਲਿਫ ਥੋੜ੍ਹੇ ਥੋੜ੍ਹੇ ਦੇ ਵੀ 14-15 ਸਿਰ ਦੋਵਾਂ ਟਾਈਮਾਂ ਦਾ ਦੁੱਧ, ਹਾਂਜੀ, ਇੱਕ ਗਾਂ ਕੋ ਲੈ ਜਾ। ਠੀਕ ਅਤੇ ਇਹ ਇਹਨਾਂ ਦੇ ਬੱਚੇ ਨੇ ਜੀ, ਅਤੇ ਇਹਨਾਂ ਨੂੰ ਖੁਰਾਕ ਦਾ ਕੀ ਸਿਸਟਮ ਹੈ, ਯਾਨੀ ਕਿ ਇੱਕੋ ਜਿਹੀ ਖੁਰਾਕ ਦਿੰਦੇ ਪੈ ਜੇ ਜਾਂ ਫਿਰ ਕਿਹੜਾ ਵੰਡਾ ਪਾਉਂਦੇ ਜੇ ਤੁਸੀਂ? ਦੁੱਧ ਦਿੰਦੀਆਂ ਨੇ ਉਹਨੂੰ ਜ਼ਿਆਦਾ ਖੁਰਾਕ ਦਿੱਤੀ ਹੈ। ਅੱਛਾ ਜੀ, ਕਿਹੜਾ ਕੰਮ ਦੁੱਧ ਦਿੰਦੀਆਂ ਨੇ ਉਹਨੂੰ ਕੰਮ ਖੁਰਾਕ ਦਿੱਤੀ? ਸਹੀ, ਅੱਜ ਇਹਨਾਂ ਦਾ ਵਾਲਦ ਸਾਹਿਬ ਨਹੀਂ ਸੀ, ਨਹੀਂ ਤਾਂ ਉਹਨਾਂ ਨਾਲ ਮੁਲਾਕਾਤ ਹੋਵੇ, ਮੇਰਾ ਦੋਸਤ ਹੈ, ਬਹੁਤ ਅੱਛਾ ਬੰਦਾ ਹੈ ਜੀ। ਜੀ, ਇਹ ਬੱਚੇ ਨੂੰ ਖਾ, ਨਸਲੀ ਬੱਚੇ ਨੇ, ਇਹਨਾਂ ਨੂੰ ਟੀਕਾ ਨਹੀਂ ਦਿਖਾਉਂਦੇ, ਇਹ ਨੇ ਸਾਹਾਂ ਦੇ ਆਪਦੇ ਸਾਹ ਰੱਖਦੇ, ਵਿੱਚ ਸਾਹ ਵੀ ਵੇਖ ਵਿਖਾਉਂਦੇ, ਬੱਚਾ ਇਹ ਛੋਟਾ ਵੱਡਾ ਬਲਦ ਇਹਨਾਂ ਨੇ ਵੇਚ ਲਿਆ ਸੀ, ਆਜੋ ਖਾਓ। ਇਹ ਜੀ ਇਹਨਾਂ ਦੇ ਪੱਠੇ ਵੀ ਇੱਥੇ ਲੈ ਆਉਂਦੇ ਨੇ ਕੁਤਰਦੇ ਨੇ। ਸਹੀ, ਬੜਾ ਪਿਆਰਾ ਮਾਹੌਲ ਹੈ ਜੀ, ਫਿਲਟਰ ਰੱਖਿਆ ਹੈ, ਬਿਜਲੀ ਤੇ ਮੋਤੀ ਆਖਦੇ।
छोटे बच्चे का जी बादल नाम मोती नाम मोती है जी माशाल्लाह जी। नस्ली ने बल्द बहुत चंगे चंगयाई इन्हों की की होंगी है ये भी तुम दस देव कई दोस्तों ने पता ही नहीं जी। बगैर रस्से तो इन्होंने लत्तों असं डंगा साधने पंजाबी से हाँ जी। बगैर डंगे तो थले बह जो लत नहीं मार रही जी। फल ना छड़िए भी गाय के थले बह तो दुध कढ़ लो लत नहीं मार दो इन्हों की यही चंगयाई होंगी जी। जो कोई गलत गल जो झूठ बोला तो फिर तुम नहीं जी इन दी चमड़ी कड़ी है बरीक है ये मैं मारदा तो नहीं नहीं जी तो ये छोटा है कि मैं बड़ा हो जाऊँ सियाना हो जाएगा जी। तो जिंदगी दे नाल नाल ही बंदा सियाना होंदा उस तरह ही जानवर सियाना होंदा समझदार बहुत होंदे जी जी। आपदे साईं नूं भी नहीं बोलदे ते घर नूं भी नहीं बोलदे बिल्कुल। तो दोस्तों इन्होंने बरामदे वगैरह बनाते पेने इन्हां वास्ते ਕਿਹੜਾ ਇਹਨਾਂ ਨੇ ਜਾਨਵਰ ਰੱਖੇ ਨੇ ਗਾਈਆਂ ਵਗੈਰਾ ਵਾਸਤੇ ਅਤੇ ਬਾਕੀ ਨਿਜ਼ਾਮ ਇਹਨਾਂ ਦਾ ਜੇ ਤਿਆਰ ਹੋ ਸਾਰਿਆਂ ਤੋਂ ਮੇਰਾ ਦਿਲ ਇਸ ਵਜ੍ਹਾ ਤੋਂ ਖੁਸ਼ ਹੈ ਵੀ ਇਹਨਾਂ ਨੇ ਮਿਹਨਤ ਕੀਤੀ ਅਤੇ ਬੱਚਿਆਂ ਨੇ ਵੀ ਤਵੱਜੋ ਦਿੱਤੀ ਹੈ ਜੀ। ਬੱਚਿਆਂ ਨੇ ਵੀ ਤਵੱਜੋ ਦਿੱਤੀ ਮੇਰੀ ਭੈਣਾਂ ਨੇ ਵੀ ਜੀ। ਸਾਰਿਆਂ ਘਰ ਦੇ ਜੀ ਇਹਨਾਂ ਜਾਨਵਰਾਂ 'ਤੇ ਤਵੱਜੋ ਦਿੰਦੇ ਨੇ ਅਤੇ ਮਾਸ਼ਾਅੱਲਾ ਹੱਕ ਲਾਲ ਦੀ ਮਜ਼ਦੂਰੀ ਅਤੇ ਉਹਦੇ 'ਚ ਰੱਬ ਬਰਕਤ ਪਾਉਂਦਾ ਅਤੇ ਦੁਆ ਕਰੋ ਅੱਲਾ ਮਾਲਕ ਹੱਕ ਲਾਲ ਦੀ ਮਿਹਨਤ ਕਰਨ ਦੀ ਹੱਕ ਲਾਲ ਦਾ ਰਿਜ਼ਕ ਖਾਣ ਦੀ ਹਰ ਨੂੰ ਤਫੀਕ ਦੇਵੇ ਮੇਰਾ ਮੌਲਾ ਇਸ ਰੋਜ਼ਿਆਂ ਦੇ ਸਦਕੇ ਅਤੇ ਅੱਲਾ ਮਾਲਕ ਗੁਨਾਹ ਮਾਫ਼ ਕਰੇ ਅਤੇ ਕੋਈ ਗਲਤੀ ਕੁਤਾਈ ਅਤੇ ਦੋਸਤੋ ਮਾਫ਼ ਕਰਨਾ ਜੀ। ਅਤੇ ਦੋਸਤੋ ਮੇਰੇ ਪੜੋਸ ਦੇ ਵਿੱਚ ਬੈਠੇ ਨੇ ਜੀ ਅਤੇ ਬਾਕੀ ਸਾਹਮਣੇ ਮੇਰਾ ਵੀ ਘਰ ਨਜ਼ਰ ਆ ਰਿਹਾ ਅਤੇ ਪੜੋਸ ਦੇ ਵਿੱਚ ਬਿਲਕੁਲ ਨਜ਼ਦੀਕ ਨੇ ਮੇਰੇ ਅਤੇ ਇਨਸ਼ਾਅੱਲਾ ਨੈਕਸਟ ਟਾਈਮ ਵੀ ਇਹਨਾਂ ਦੇ ਫਾਰਮ ਦੀ ਵੀਡੀਓ ਬਣਾਵਾਂਗੇ ਜੀ ਅਤੇ ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਤੁਸੀਂ ਕਰ ਸਕਦੇ ਜੀ ਅਤੇ ਮਜ਼ੀਦ ਵੀਡੀਓ ਲੰਬੀ ਹੋ ਰਹੀ ਅਤੇ ਇਸ ਵਾਸਤੇ ਇਜਾਜ਼ਤ ਲੈਣਾ ਚਾਹੁੰਦੇ ਹਾਂ ਜੀ ਅਤੇ ਮਿਲਣੇ ਇੱਕ ਨੈਕਸਟ ਨਵੇਂ ਵਲੌਗ ਨਾਲ ਆਉਂਦਾ ਬਹੁਤ ਸਾਰਾ ਖਿਆਲ ਰੱਖਿਆ ਜੀ ਬਹੁਤ ਸਾਰਾ ਪਿਆਰ ਅੱਲਾ ਹਾਫਿਜ਼।